हॉस्पिटल एकदम आकड़ जाती नंबर पता करा के उन्होंने ठाणेदार दूजा भेजो अपना रिपोर्ट ला यार देखो मैं जीती जाए नंबर पता करा के उन्होंने ठाणेदार दूजा भेजो अपना रिपोर्ट ला यार देखो मैं जीती जाए सारे गलत है अठ बजे गुड़िया की डेथ होंगी है 9 बजे बॉडी आकड़ जाती है दसो तुसी जो गए हैं गुड़िया की बॉडी बैठो मैं आके हाँ जी भाजी गुड़िया ना मेरी सर की नाम मेरा नाम सुरजीत कुमार है रसूलपुर कलां के रहने वाले असी साडी धी रसूलपुर तो रामा मंडी ब्याई सी ठीक है जी ते उहदे नाल परसों इन्हां ने उहदे सहुरिआं ने धक्केशाही की जबरदस्ती ना उहनूं दवाई पिलाई गई है ते पुलिस मुलाजम ये कहिंदे आ कि कुड़ी साडी ने हत्या की है बल्कि पुलिस वालिआं नूं उत्थों कमरे चों दवाई भी बरामद हुई है शीशी भी बरामद हुई है कुड़ी दे गुट्टां ते निशान सी बंधन दे गिट्टिआं ते निशान सी कुड़ी नूं बन्न के दवाई ढा के पिलाई गई है कुड़ी नाल हत्थों पाई बहुत होए आ ते कुड़ी परसों की डैथ हुई है 2 बजे की तो इन्होंने पुलिस मुलाजमान ने कहा भी कल कुड़ी बीमार हुई है कुड़ी नूं बीमार कहा गया बल्कि कुड़ी नूं दवाई दिती गई ठीक है परसों 2 बजे कुड़ी की हत्या हुई है इन्होंने फ्रीजर के विच जमा करवाती बाद इन्हों सवेर कुड़ी के माँ पिया साडे चाचा जी ने फोन किया कि तुसी कल्ले ही आ जाओ चाचा अपने साडी चाची नूं भी रहन दिओ ठीक है जी कुड़ी नूं अटैक हो गया फिर बाद आए आ तो इन्होंने आके देखा तो कहिंदे जी कुड़ी नूं हस्पताल जांदे दूजा अटैक हो गया जी कुड़ी की डैथ हो गई सर कुड़ी की डैथ हो गई मन गए असी हो गई डैथ पर जिहड़े 7:30 बजे अटैक होया तो 9 बजे कुड़ी की बॉडी कितना आकड़ गई मैनूं ये दसण ये पुलिस मुलाजमान ने पता नहीं हुण सानूं नहीं पता पैसा लिया असी कह नहीं सकते पैसा लिया की कीता जां इन्हां दी पक्ष की गल कर रहे हैं अंदर वड़ के साडे बुढ़िया जिहड़ियां मकाने गुड़ी दे डेड बॉडी के कोल गई सी ये कहिंदियां सानूं बाहर कढ़ दिता अंदर वड़ के इन्हां ने पता नहीं उन्होंने की गलबात 12-13 साल हो गए जी एक बेटा है एक बेटी है 2 बच्चे है उन्होंने ये अपने रामा मंडी हसबेंड का नाम सुखविंदर सिंह है की नाम है वह सोनी सोनी कहिंदे उदा वो पहले तो पता नहीं की करते हुण इत्थे महीना को होया हॉस्पिटल च कहिंदे कम नौकरी इहनूं मिली सी जी हाँ जी सर वो आ साडे चाची जी गए सीगे उन्हां नूं पता सारी गलबात आ इधर सुनो बीमार सीगी सर साडा तो यह कहना भी कुछ खा पी के कही जांदे जां पैसा धेला लैके कही जांदे आ मुकरी जांदे आ भी कुड़ी बीमार सी कुड़ी बीमार हुंदी सानूं उदों फोन ना जांदा हस्पताल पता लैण ना जांदे कुड़ी दा ਫੇ ਕੁੜੀ ਇਹ ਕੁੜੀ ਦੀ ਬਾਡੀ ਕਿੱਦਾਂ ਅਕੜ ਗਈ ਜੇ ਕੁੜੀ ਬਿਮਾਰ ਸੀ ਤਾਂ ਨਹੀਂ ਕੋਈ ਮਾਰਪੀਟ ਨਹੀਂ ਹੋਈ ਇਹਨਾਂ ਦੀ ਜਿੱਦਾਂ ਮਤਲਬ ਮਦਰ ਇਨ ਲਾਅ ਸੀਗੀ ਉਹਨਾਂ ਦੀ ਡੈਥ ਹੋ ਗਈ ਸੀ ਬਾਅਦ ਵਿੱਚ ਇਹਨਾਂ ਨੇ ਇਹਨਾਂ ਕੁੜੀ ਨੂੰ ਇੰਨਾ ਤੰਗ ਕਰਨਾ ਸ਼ੁਰੂ ਕਰ ਦਿੱਤਾ ਕੁੜੀ ਨੂੰ 1 ਘੰਟਾ ਦਿੰਦੇ ਸੀ ਰਾਮਾ ਮੰਡੀਓਂ ਰਸੂਲਪੁਰ ਜਾਣ ਦਾ ਬਲਕਿ ਬੱਸ ਦੇ ਵਿੱਚ 1 ਘੰਟਾ ਜਾਣ ਜਾਣ ਹੀ ਲੱਗਦਾ ਠੀਕ ਹੈ ਜੀ ਕਹਿੰਦੇ ਸੀ 1 ਘੰਟੇ 'ਚ ਵਾਪਸ ਆਉਣਾ ਜੇ ਮਾਪਿਆਂ ਨੂੰ ਮਿਲਣ ਜਾਣਾ ਤੇ ਇਹ ਨਨਾਨਾ ਤਾਂ ਉੱਥੇ ਰਹਿੰਦੀਆਂ ਸੀਗੀਆਂ ਉਹ ਨਨਾਨਾ ਸੀਗੀਆਂ ਨੰਦੋਈਏ ਵੀ ਵਾਰੀ ਕਰ ਰਿਹਾ ਦੱਸੋ ਇਹ ਜਾਇਜ਼ ਆ
नहीं असं हाले नहीं करवा रहे जिन्ना चिर सानू न्याय नहीं मिल रहा। जां तां अरैसट करन ते जां ओह देखो साडे ओह की डी एस पी साहब आए है, डी एस पी एस एस पी साहब ने यह बयान दिता कि कुड़ी दो चौं दिनां तों बीमार सी। एफ आर आई दर्ज की है, हुण देखो आह माता की इहदे को बयान लै लैणगे की इह एफ आर आई दर्ज करवाऊगी। मैनूं दसो साडी मंग इह आ जिन्ने पंजां बंदिआं ते एफ आर आई कीती है दर्ज, ठीक है जी, उन्होंने अरैसट किया जाए, वध तो वध सज़ा दी जाए, ठीक है जी, ते कतल का मामला उहदे ते पाया जाए, सुसाइड का मामला ना पाउण। इह जे कुड़ी ने सुसाइड की तो आपके माँ प्यो भी दुख दस सकती सी भी मैं इतने दुखी हाँ तो मैं आह काम कर लैना, फिर असी जाके तो कुड़ी नूं घरे ले आउंदे। ठीक है सर, धन्यवाद सर। ਤੁਹਾਡੀ ਕੀ ਚੱਕਰ ਸੀਗਾ, ਕੀ ਪ੍ਰੋਬਲਮ ਹੋਈ ਹੈ, ਕਿ ਕਿਉਂ ਆਇਆ ਤੁਸੀਂ ਇੱਥੇ? ਅਸੀਂ ਰਾਮਾ ਮੰਡੀ, ਮੇਰੀ ਧੀ ਵਿਆਹੀ ਹੋਈ ਸੀ, ਮੈਂ ਰਸੂਲਪੁਰ ਤੋਂ ਆਈ ਹਾਂ ਉੱਗੀ ਚਿੱਟੀ ਕੋਲੋਂ। ਮੇਰੀ ਧੀ ਜਦੋਂ ਇਹਨਾਂ ਨੇ ਮੈਨੂੰ ਫੋਨ ਕੀਤਾ, ਇਹ ਕਹਿੰਦੇ ਵੀ ਬਿਮਾਰ ਆ, ਹਸਪਤਾਲ ਆ, ਹਸਪਤਾਲ ਆ ਜਾਓ ਤੁਸੀਂ ਦੋਨੋਂ ਹੀ। ਮੈਂ ਤਾਂ ਕੁੜੀ ਦਾ ਡੈਡੀ, ਅਸੀਂ ਉੱਥੇ ਦੋਨੋਂ ਪਹੁੰਚ ਗਏ ਹਸਪਤਾਲ, ਇੱਕ ਤਾਂ ਦੇਖੀ ਉੱਥੇ ਹੈ ਨਹੀਂ ਮੇਰੀ ਧੀ, ਫਿਰ ਮੇਰੀ ਨਣਾਨ ਦਾ ਮੁੰਡਾ ਮੇਰੇ ਮੋਹਰੇ ਖੜਾ, ਮਾਮੀ ਘਰ ਚੱਲ ਘਰੋਂ ਆਪਾਂ ਆਉਂਦੇ ਹਾਂ। ਮੇਰੇ ਨਣਦੋਈਏ ਨੇ ਮੈਨੂੰ ਕਹਿਤਾ ਧੀ ਮਾਰ ਕੇ ਤਾਂ ਪਾਈ ਹੋਈ ਆ ਘਰ, ਜਦ ਮੈਂ ਮੇਰੀ ਧੀ ਦੇ ਦੋਨੋਂ ਪੈਰ ਬੰਨੇ ਹੋਏ ਨਣਾਨਾ ਨੇ ਧੱਕੇ ਨਾਲ ਦਵਾ ਪਾ ਕੇ ਧੱਕੇ ਪੁੰਜੇ ਦਵਾ ਡੁੱਲੀ ਹੋਈ ਸੀ। ਕਿੰਨੇ ਸਾਲ ਹੋ ਗਏ ਵਿਆਹ ਨੂੰ? 10-12 ਸਾਲ ਹੋ ਗਏ, 8 ਸਾਲ ਦੀ ਬੇਟੀ ਆ ਮੇਰੀ ਧੀ ਦੀ, 5-6 ਸਾਲ ਦਾ ਲੜਕਾ ਵਾ। ਤੇ ਦਹੇਜ ਵਗੈਰਾ ਵੀ ਮੰਗਦੇ ਸੀ ਕਿ ਕਾਦੇ ਵਾਸਤੇ ਇਹਨਾਂ ਨੇ ਮਾਰਿਆ ਕੋਈ? ਦਹੇਜ ਦਹੇਜ ਨਹੀਂ ਕਿ ਇਹ ਕਹਿੰਦੇ ਵੀ ਇਹ ਗਰੀਬਾਂ ਦੀ ਆ, ਇਹ ਹਰ ਵੇਲੇ ਇਦਾਂ ਕਹਿੰਦੇ ਸੀ ਵੀ ਇਹ ਗਰੀਬਾਂ ਦੀ ਆ, ਸਾਡੀ ਮਾਂ ਦੀ ਪਈ ਆ, ਇਹ ਕਹਿੰਦੇ ਸਾਡੀ ਨੌਕਰ ਨਹੀਂ ਰੱਖੀ ਹੋਈ ਆ। ਕੀ ਨਾਂ ਸੀਗਾ ਕੁੜੀ ਦਾ? ਸੁਖਵਿੰਦਰ ਕੌਰ। ਤੇ ਜਿਹੜਾ ਉਹਦਾ ਹਸਬੰਡ ਉਹ ਕੀ ਕਰਦਾ? ਬਲਵਿੰਦਰ ਸਿੰਘ, ਉਹ ਤਾਂ ਕੁਛ ਵੀ ਨਹੀਂ ਕਰਦਾ। ਤੇ ਤੁਹਾਡੇ ਪਰਿਵਾਰਕ ਮੈਂਬਰ ਦਾ ਕਹਿਣਾ ਕਿ ਜਦੋਂ ਲੜਕੀ ਨੂੰ ਹਸਪਤਾਲ ਲੈ ਗਏ ਸੀਗੇ, ਬੋਡੀ ਉਹਦੀ ਘੰਟੇ ਬਾਅਦ ਆਕੜ ਗਈ ਸੀ, ਕੀ ਲੱਗਦਾ ਪਹਿਲੇ ਕਾਫੀ ਟਾਈਮ ਪਹਿਲੇ ਦੱਸੋ? ਪਹਿਲਾਂ ਕਾਫੀ ਦੇਰ ਮਰੀ ਜੀ, ਸਾਨੂੰ ਸ਼ੁੱਕਰਵਾਰ ਕਹਿੰਦੇ 2 ਵਜੇ ਵਾਲੇ ਤਾਂ ਸਾਨੂੰ ਸ਼ਨੀਵਾਰ ਸਵੇਰ ਨੂੰ 8-7 ਵਜੇ ਫੋਨ ਕੀਤਾ ਵੀ ਤੁਸੀਂ ਦੋਨੋਂ ਆ ਜਾਓ, ਸੁਖਵਿੰਦਰ ਹਸਪਤਾਲ ਦਾਖਲ ਆ। ਸਾਨੂੰ ਉਹਨਾਂ ਦੱਸੀ ਨਹੀਂ ਗੱਲ ਸੱਚੀ। ਹਾਂਜੀ, ਵਿਆਹ ਨੂੰ ਹੋ ਗਿਆ 10-12 ਸਾਲ ਹੈ ਰਾਜੀ, 8 ਸਾਲ ਦੀ ਉਹਦੀ ਲੜਕੀ ਆ, 5-6 ਸਾਲ ਦਾ ਲੜਕਾ ਵਾ, 2 ਬੱਚੇ ਆ। ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਡਿਲੀਵਰਤੀ ਆ ਰਹੀ, ਕੀ ਕਾਰਵਾਈ ਨਹੀਂ ਕੀਤੀ? ਪੁਲਿਸ ਵਾਲੇ ਕਹਿੰਦੇ ਆ ਵੀ ਸਾਈਨ ਕਰ ਦੋ ਤਾਂ ਲੈ ਜਾਓ ਲਾਸ਼, ਤੇ ਕੋਈ ਕਾਰਵਾਈ ਨਹੀਂ ਕਰ ਰਹੇ? ਉਹ ਕੋਈ ਨਹੀਂ ਕਰ ਰਹੇ, ਇਹ ਵੀਡੀਓ ਪਾ ਦਿਓ ਮੇਰੀ ਧੀ ਦੇ ਨੈਟ ਤੇ, ਫੋਟੋ ਪਾਓ ਇਹਨਾਂ ਨੂੰ, ਕਰ ਦਿਓ ਪੁਲਿਸ ਵਾਲਿਆਂ ਨੂੰ, ਮੇਰੇ ਪੁੱਤ ਮੇਰੇ ਮਦਦ ਕਰੋ ਮੇਰੀ ਇਸ ਵੇਲੇ। ਉਹਨਾਂ ਦੀਆਂ ਧੀਆਂ ਜਵਾਈਆਂ ਨੂੰ ਕਿਉਂ ਨਹੀਂ ਚੱਕਿਆ ਜਦੋਂ ਮੇਰੀ ਧੀ ਨੂੰ ਧੀਆਂ ਨੇ ਦਵਾਈ ਪੜਾਈ ਉਹਦੀਆਂ ਨੇ? ਦਵਾਈ ਕਿਹਨਾਂ ਵੱਲੋਂ ਪਲਾਈ ਗਈ ਹੈ ਤੁਹਾਨੂੰ ਕਿਸੇ? ਸਾਨੂੰ ਤਾਂ ਕੋਈ ਪਤਾ ਨਹੀਂ, ਸਾਨੂੰ ਤਾਂ ਮਰ ਕੇ ਅਸੀਂ ਕਿਤੇ ਲੈਣ ਆ ਜਾਓ ਰਾਮਾ ਮੰਡੀ ਏਕ ਨਗਰ। ਸੁਖਵਿੰਦਰ ਕੋਲ ਘਰ ਦਾ ਕੀ ਨਾਂ? ਪਰਸੋਂ ਇੱਕ ਸੁਖਵਿੰਦਰ ਕੌਰ ਨਾਂ ਦੀ ਲੇਡੀ ਜਿਹੜੀ ਹੈਗੀ ਆ ਗੁੱਡਵਿਲ ਹੋਸਪਿਟਲ ਦਾਖਲ ਕਰਾਈ ਗਈ ਸੀਗੀ, ਜਿਹਦੀ ਕੱਲ੍ਹ ਡੈਥ ਹੋ ਗਈ ਹੈ। ਕੱਲ੍ਹ ਲੜਕੀ ਦੇ ਵਾਰਸਾਂ ਨੇ ਜਿਹੜਾ ਹੈਗਾ ਕਿ ਆਪਣੇ ਸਟੇਟਮੈਂਟ ਦਿੱਤੀ ਹੈਗੀ ਆ, ਉਹਦੇ ਮੁਤਾਬਕ ਜਿਹੜਾ ਹੈਗਾ 306 ਆਈ ਪੀ ਸੀ ਦਾ ਹੀ ਪਰਚਾ ਦਰਜ ਕਰ ਦਿੱਤਾ ਹੈਗਾ। ਜਿਨ੍ਹਾਂ ਜਿਨ੍ਹਾਂ ਬਾਰੇ ਇਹਨਾਂ ਨੇ ਕਿਹਾ ਹੈਗਾ ਉਹਨਾਂ ਦੇ ਖਿਲਾਫ਼ ਅਸੀਂ ਜਿਹੜਾ ਹੈਗਾ ਪਰਚਾ ਦਰਜ ਕਰ ਦਿੱਤਾ ਹੈਗਾ। ਦੇਖੋ ਜੀ, ਰੱਸੀ ਵਾਲੀ ਗੱਲ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ, ਉਹ ਸਾਡੇ ਸਾਹਮਣੇ ਹਜੇ ਨਹੀਂ ਆਇਆ ਹੈਗਾ। ਜਦੋਂ ਵੀ ਜੇ ਆ ਗਿਆ ਹੈਗਾ ਤਾਂ ਅਸੀਂ ਕਰਾਂਗੇ। 306 ਆਈ ਪੀ ਸੀ ਦਾ ਮਕਸਦ ਇਹ ਹੁੰਦਾ ਕਿ ਕਿਸੇ ਨੂੰ ਜਿਹੜਾ ਹੈਗਾ ਮਰਨ ਵਾਸਤੇ ਮਜਬੂਰ ਕਰਨਾ, ਅਤੇ ਜੇ ਇਹਨਾਂ ਦਾ ਸਾਨੂੰ ਕੋਈ ਸਾਹਮਣੇ ਆ ਚੀਜ਼ ਆਈ ਤਾਂ ਅਸੀਂ ਉਹਦੇ ਮੁਤਾਬਕ ਵੀ ਜਿਹੜੀ ਹੈਗੀ ਕਾਰਵਾਈ ਅਮਲ 'ਚ ਲਿਆਵਾਂਗੇ। ਦੇਖੋ ਜੀ, ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ, ਸਾਡੇ ਕੋਲ ਕੱਲ੍ਹ ਇਨਫੋਰਮੇਸ਼ਨ ਆਈ ਸੀਗੀ ਕਿ ਲੜਕੀ ਦੀ ਡੈਥ ਹੋਈ ਆ, ਕਿ ਜਿਹੜੀ ਗੁੱਡਵਿਲ ਹੋਸਪਿਟਲ ਰਾਮਾ ਮੰਡੀ ਦੇ ਵਿੱਚ ਜਿਹੜੀ ਹੈ ਉਹਦੇ ਰਿਕਾਰਡ ਚੈੱਕ ਕਰਨ ਦੇ ਮੁਤਾਬਕ ਕਰੀਬ ਸ਼ਾਮੀ 4 ਵਜੇ ਦੇ ਕਰੀਬ ਉਹ ਦਾਖਲ ਹੋਈ ਹੈ। ਉਦੋਂ ਅਨਕੋਨਸ਼ੀਅਸ ਕੰਡੀਸ਼ਨ ਦੇ ਵਿੱਚ ਸੀਗੀ ਜਵਾਨੀ, ਡਾਕਟਰ ਦੇ ਦੱਸਣ ਦੇ ਮੁਤਾਬਕ। ਅਸੀਂ ਅਜੇ ਉਹਨਾਂ ਕੋਲ ਰਿਟਨ ਰਿਪੋਰਟ ਜਿਹੜੀ ਹੈਗੀ ਹੈ ਲੈਣੀ ਬਾਕੀ ਹੈ। ਜਦੋਂ ਰਿਟਨ ਰਿਪੋਰਟ ਆ ਜਾਏਗੀ ਉਸ ਤੋਂ ਸਾਨੂੰ ਪਤਾ ਲੱਗ ਜਾਏਗਾ ਕਿ ਕਦੋਂ ਇਹ ਦਾਖਲ ਹੋਈ ਹੈ। ਸੈਕਿੰਡਲੀ, ਅਸੀਂ ਉਹਨਾਂ ਦਾ ਪੋਸਟਮਾਰਟਮ ਕਰਾ ਰਹੇ ਹਾਂ, ਪੋਸਟਮਾਰਟਮ ਦੇ ਵਿੱਚ ਇਹ ਪਤਾ ਲੱਗ ਜਾਏਗਾ ਕਿ ਇਹਦੀ ਡੈਥ ਜਿਹੜੀ ਹੈਗੀ ਕਿੰਨੀ ਦੇਰ ਪਹਿਲਾਂ ਹੋਈ ਸੀਗੀ। ਇਹਦੇ ਜੋ ਵੀ ਹਾਲਾਤ ਆਉਣਗੇ ਉਹ ਸਾਰਿਆਂ ਦੇ ਸਾਹਮਣੇ ਫਿਰ ਬਾਅਦ 'ਚ ਦੱਸ ਦਿੱਤੇ ਜਾਣਗੇ। ਇਹ ਮ੍ਰਿਤਕ ਜਿਹੜੀ ਹੈਗੀ ਆ ਸੁਖਵਿੰਦਰ ਕੌਰ ਹੈਗੀ ਆ, ਇਹ ਏਕਤਾ ਵਿਹਾਰ ਜਿਹੜੀ ਹੈਗੀ ਰਾਮਾਮੜੀ ਏਰੀਏ ਦੇ ਵਿੱਚ ਵਿਖੇ ਰਹਿੰਦੀ ਸੀ। ਉਹ ਹਜੇ ਇਹਨਾਂ ਦਾ ਆਰੋਪ ਲਗਾਇਆ ਹੈਗਾ, ਹਜੇ ਉਹਨੂੰ ਮੈਂ ਮਿਲਣ ਤੋਂ ਬਾਅਦ ਉਹਦੇ ਬਾਰੇ ਦੱਸ ਸਕਦਾ ਕਿ ਕਰਨ 'ਚ
ड्रिंक की होगी तो वह भी मुलाजा जरा करा के जो है वो खिलाफ़ कानूनी कार्रवाई की जाएगी। उन्होंने पोस्टमार्टम जोड़ा है कि हो रहा है इस वेल हो रहा है शुरू हो चुका है, थोड़ी देर बाद जी है पोस्टमार्टम हो जाएगा कंप्लीट हो जाएगा। ठीक है।